एक बहुत ही ईमानदार अते सच्ची सुची शख्सियत दे मालक श्री पार्थ भूषण पुरी पिछले दिनी अपने स्वासां दी पूंजी नूं खर्चदे होए परमात्मा दे चरणां विच जा बिराजे। उन्हां दी याद विच एक धार्मिक समागम दा आयोजन उन्हां दे समूह परिवार वल्लों खत्री पवन शाहपुर चौंक पठानकोट विखे करवाया गया, जिस विच पंडित जी वल्लों जीवन अते मौत दीआं सच्चाईआं बारे चानना पाया अते सब संगतां नूं उस परम पिता परमात्मा दी दर्साई मार्ग ते चलण दी सिख्या। श्री पार्थ भूषण पुरी हुणा दा जन्म 4 फरवरी 1954 नूं पिता श्री ब्रिज मोहन हुणा दे घर माता जनक राणी हुणा दी कुखों होया। आप जी बचपन तों ही बहुत ही होनहार प्रतिभा दे मालक सन अते सहनशील बिरती वाले अते बहुत ही असूलां वाले इंसान सन। आप जी समय दे बहुत पाबंद सन। आप जी बहुत ही पढ़े लिखे इंसान सन। आप जी ने MA इकोनॉमिक्स दी पढ़ाई कीती हुई सी। आप जी गरीबां अते दीन दुखियां दे हमदर्द सन। कोई भी गरीब आप नूं आके मदद ले कहंदा तां आप जी हमेशा ही दिल खोल के मदद करिया करदे सन। श्री पार्थ भूषण पुरी हुणा दा व्याह सन 1981 विच होया। आप जी दे घर 3 बेटियां अते 1 बेटे ने जन्म लिया। आप जी दे बच्चे बहुत ही संस्कारी हन, मिठ बोलदे सुभा दे मालक हन अते सबना नाल सच्ची हमदर्दी रखण वाले इंसान हन। सब तो वड्डी गल ओ अपने पिता जी दे पाए पूर्णिया ते चलण वाले इंसान हन। आप जी दे बच्चे बहुत ही पढ़े लिखे हैं। नाम ले जाए नाचे जन्म मरण का खटका रहे राम भगत नहीं अटका। राम राम श्री राम है तीन लोक का नाम पर ज्ञान जो वनकुटी वास अति मेरा राम नाम बिन नीरस को राम नाम जप करिए लो राम जाप सब राम जाप है कर्म आराधन राम जाप है परम अभ्यास सिमरो राम नाम सुखरा राम जाप कहीं ऊँची करनी बाधा विघ्न बहु दुख हरनी राम राम महामंत्र जपना है सुव्रत नेम तप तपना राम जाप है सरल समाधि पर सब आदि व्याधि उपाधि रीति सिद्धियों सब निदान दाता राम है सब सुख का राम राम चिंतन सुविचार राम राम जप निचेदार राम राम श्री राम दयाना है परम पद अमृत पाना राम राम श्री राम हरि सहज परम है योग राम राम श्री राम जप दाता अमृत हो नाम चितावन रतन अमोल राम नाम महिमा अनमोल अतुल प्रभाव अति प्रताप राम नाम का तारक जा बीजा शर्मा शक्ति को राम राम जप शुभ संतोष राम राम श्री राम राम मंत्र तंत्र बीज परा पर यंत्र बीजाक्षर पद पदम प्रकाश राम राम जप दोष विनाश कुंडलनी बोधे सुषमन खोले राम मंत्र अमृत रस घोले उपजे नाद सहज भगवान अज पा जाप विदर हो शान
शक्ति जगावे राम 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 नाम जप जगे अभंग। शक्ति हमें मन का विश्वास कमजोर होना, इतनी शक्ति हमें मन का विश्वास कमजोर होना, इतनी शक्ति हमें परिवार का
ਪਠਾਨਕੋਟ ਦੇ ਅੰਦਰ ਬਹੁਤ ਵੱਡਾ ਰੁਤਬਾ ਸੀ ਔਰ ਉਹਨਾਂ ਨੇ ਸਮਾਜ ਦੇ ਵਿੱਚ ਹਮੇਸ਼ਾ ਇੱਜ਼ਤ ਮਾਣੀ ਖੱਟਿਆ ਉਹਨਾਂ ਨੇ ਕਿਤੇ ਵੀ ਜਾ ਜਾਓ ਕਿਤੇ ਵੀ ਮਿਲਣ ਬੜੇ ਜੀ ਕਰਕੇ ਮਿਲਣਾ ਬੜੇ ਆਦਰ ਸਤਿਕਾਰ ਦੇ ਨਾਲ ਮਿਲਣਾ ਬੜੇ ਪਿਆਰ ਨਾਲ ਮਿਲਣਾ ਐਸੇ ਸੋਚ ਦੇ ਇਨਸਾਨ ਸੀ ਲੇਕਿਨ ਉਹਨਾਂ ਨੇ ਚਲੇ ਜਾਣਾ ਕਿਉਂਕਿ ਪਰਮਾਤਮਾ ਨੇ ਜਿੰਨੀ ਉਮਰ ਲਿਖੀ ਹੈ ਜਿੰਨੇ ਜਿੰਨੇ ਸਵਾਸ ਅਸੀਂ ਧਰਤੀ 'ਤੇ ਲੈ ਕੇ ਆਏ ਹਾਂ ਉਹਨਾਂ ਨੇ ਸਵਾਸ ਲੈ ਕੇ ਅਸੀਂ ਚਲੇ ਜਾਣਾ ਲੇਕਿਨ ਇੰਨੀ ਜਲਦੀ ਚਲੇ ਜਾਣਾ ਇਹ ਬੜਾ ਸੋਚ ਕੇ ਹੈਰਾਨੀ ਹੁੰਦੀ ਹੈ ਕਿ ਕਿਸ ਤਰ੍ਹਾਂ ਪੁਰੀ ਸਾਹਿਬ ਚਲੇ ਗਏ ਤੁਹਾਨੂੰ ਛੱਡ ਕੇ ਪੁਰੀ ਸਾਹਿਬ ਦੇ ਸਪੁੱਤਰ ਅਮਿਤ ਪੁਰੀ ਜੀ ਔਰ ਉਹਨਾਂ ਦੀ ਤਿੰਨ ਪੁੱਤਰੀਆਂ ਅੰਮ੍ਰਿਤਾ ਆਰਤੀ ਅਨੂ ਚਾਰ ਬੱਚੇ ਹੈ ਚਾਰਾਂ ਬੱਚਿਆਂ ਦਾ ਨਾਂ ਏ ਤੋਂ ਹੈ ਪੂਰਾ ਪਰਿਵਾਰ ਸਾਰਿਆਂ ਦਾ ਨਾਂ ਏ ਤੋਂ ਦੇਖੋ ਪਰਮਾਤਮਾ ਦੀ ਕੈਸੀ ਵਿਡੰਬਨਾ ਹੈ ਕਿਸੇ ਦਾ ਨਾਂ ਆਰ ਤੋਂ ਸ਼ੁਰੂ ਹੁੰਦਾ ਹੈ ਕਿਸੇ ਦਾ ਨਾਂ ਐਸ ਤੋਂ ਸ਼ੁਰੂ ਹੁੰਦਾ ਹੈ ਪੂਰਾ ਪਰਿਵਾਰ ਜਿਹਨਾਂ ਸਾਰਿਆਂ ਦਾ ਨਾਂ ਵੀ ਪ੍ਰਭੂ ਨੇ ਏ ਤੋਂ ਸ਼ੁਰੂ ਰੱਖਿਆ ਏ ਓਮਕਾਰ ਇੱਕੋ ਹੀ ਪਰਿਵਾਰ ਹੈ ਔਰ ਉਹਨਾਂ ਦੀ ਧਰਮਪੰਤਰੀ ਸ਼੍ਰੀਮਤੀ ਕਿਰਨ ਪੁਰੀ ਜੀ ਅਮਿਤ ਜੀ ਤੁਸੀਂ ਸਪੁੱਤਰ ਉਹਨਾਂ ਦੇ ਲੇਕਿਨ ਸਮਾਜ ਦੇ ਵਿੱਚ ਜਦੋਂ ਸ਼ੋਕ ਸਭਾ ਹੁੰਦੀ ਹੈ ਉਹਦੇ ਵਿੱਚ ਪਗੜੀ ਦਾ ਰਸਮ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਪਗੜੀ ਰਸਮ ਕਿਉਂ ਕੀਤੀ ਜਾਂਦੀ ਹੈ ਤੁਹਾਡੇ ਸਿਰ 'ਤੇ ਅੱਜ ਪੂਰੇ ਸਮਾਜ ਦੇ ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਸੰਬੰਧਿਤ ਲੋਕ ਜਿੰਨੇ ਵੀ ਹੈ ਅੱਜ ਤੁਹਾਡੇ ਸਿਰ 'ਤੇ ਪਗੜੀ ਰੱਖ ਰਹੇ ਹੈ ਕਿਉਂਕਿ ਅੱਜ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਤੁਹਾਡੇ ਸਿਰ ਦੇ ਉੱਪਰ ਹੈ ਅੱਜ ਤੋਂ ਬਾਅਦ ਪਰਿਵਾਰ ਨੂੰ ਚਲਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਆਪਣੀ ਮਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣੀ ਚਾਹੀਦੀ ਕਿਉਂਕਿ ਮਾਂ ਤੁਹਾਡਾ ਇਸ ਸੰਸਾਰ 'ਚ ਕੋਈ ਨਹੀਂ ਹੈ ਮਾਂ ਹੀ ਸਾਨੂੰ ਜਨਮ ਦੇਣ ਵਾਲੀ ਹੈ ਮਾਂ ਹੀ ਇਸ ਪਰਿਵਾਰ ਨੂੰ ਪਾਲਣ ਵਾਲੀ ਹੈ ਜਿੰਨੀ ਮਮਤਾ ਮਾਂ ਦੀ ਹੈ ਹੋਰ ਕਿਸੇ ਦੀ ਮਮਤਾ ਨਹੀਂ ਉਹਦੇ ਪਰਿਵਾਰ ਦੇ ਪ੍ਰਤੀ ਅੱਜ ਤੁਹਾਡੇ ਸਿਰ ਦੇ ਉੱਪਰ ਜਿਹੜੀ ਪਗੜੀ ਰੱਖਣ ਜਾ ਰਹੇ ਹਾਂ ਇਹ ਤੁਹਾਡੀ ਜ਼ਿੰਮੇਵਾਰੀ ਆਪਣੀ ਭੈਣਾਂ ਦਾ ਕਿੱਦਾਂ ਰੱਖ ਰਖਾਅ ਰੱਖਣਾ ਜਿਸ ਨਾਲ ਤੁਹਾਡੇ ਪਿਤਾ ਸ਼੍ਰੀ ਆਪਣੇ ਪਰਿਵਾਰ ਨੂੰ ਪਾਲਦੇ ਸੀ ਕੋਈ ਦਿਨ ਦਿਨ ਤਿਆਰ ਆਉਣਾ ਕੁੜੀਆਂ ਨੂੰ ਕੋਈ ਸਮਾਨ ਭੇਜਣਾ ਪਰਿਵਾਰ ਦੀ ਪਾਲਣ ਪੋਸ਼ਣ ਕਰਨਾ ਇਹ ਸਾਰੀ ਜ਼ਿੰਮੇਵਾਰੀਆਂ ਅੱਜ ਤੁਹਾਡੇ ਸਿਰ ਦੇ ਉੱਪਰ ਹੈ ਔਰ ਖੱਤਰੀ ਸਭਾ ਦੇ ਪ੍ਰਧਾਨ ਸਾਡੇ ਸੰਜੇ ਨਾਥ ਜੀ ਔਰ ਉਹਨਾਂ ਦੀ ਟੀਮ ਔਰ ਉਹਨਾਂ ਦਾ ਪੂਰਾ ਪਰਿਵਾਰ ਸਾਡੇ ਖੱਤਰੀ ਸਭਾ ਦਾ ਤੁਹਾਡੇ ਪਰਿਵਾਰ ਦੇ ਨਾਲ ਖੜ੍ਹਾ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਭਾਈਵਾਲ ਹਾਂ ਕਦੋਂ ਵੀ ਜਦੋਂ ਵੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਖੱਤਰੀ ਸਭਾ ਦੇ ਨਾਲ ਜਿਸ ਤਰ੍ਹਾਂ ਮੈਂ ਸਮਝਣਾ ਕਿ ਤੁਹਾਡੇ ਫਾਦਰ ਸਾਹਿਬ ਖੱਤਰੀ ਸਭਾ ਦੀ ਸੇਵਾ ਕਰਦੇ ਰਹੇ ਇਸੇ ਤਰ੍ਹਾਂ ਤੁਸੀਂ ਵੀ ਸਮਾਜ ਦੀ ਸੇਵਾ ਕਰਨੀ ਹੈ ਔਰ ਆਪਣੇ ਮਾਂ ਬਾਪ ਦਾ ਨਾਮ ਜਿਹੜਾ ਰੋਸ਼ਨ ਕਰਨਾ ਹੈ ਸਾਡੀ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਅਮੀ ਜੀ ਕਿ ਤੁਸੀਂ ਆਪਣੇ ਪਰਿਵਾਰ ਨੂੰ ਬਿਲਕੁਲ ਜਿਸ ਤਰ੍ਹਾਂ ਤੁਹਾਡੇ ਫਾਦਰ ਸਾਹਿਬ ਨੇ ਚਲਾਇਆ ਔਰ ਉਸੇ ਤਰ੍ਹਾਂ ਤੁਸੀਂ ਚਲਾਉਣਾ ਇਹ ਸਾਰੀ ਜ਼ਿੰਮੇਦਾਰੀਆਂ ਤੁਹਾਡੀਆਂ ਔਰ ਖੱਤਰੀ ਸਭਾ ਸਦਾ ਤੁਹਾਡੇ ਨਾਲ ਹੈ ਔਰ ਅਸੀਂ ਪਰਮ ਪਿਤਾ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਬੀਬੀ ਪੁਰੀ ਜੀ ਜਿੱਥੇ ਵੀ ਹੋਣ ਇਹ ਦਿਵੰਗਤ ਆਤਮਾ ਹਮੇਸ਼ਾ ਪਰਮਾਤਮਾ ਦੇ ਚਰਨਾਂ 'ਚ ਰਹੇ ਔਰ ਇਹ ਬਜ਼ੁਰਗਾਂ ਦਾ ਸ਼ੀਵਾ ਸਦਾ ਤੁਹਾਡੇ ਨਾਲ ਹੋਵੇ ਮੈਂ ਇੱਕ ਵਾਰ ਫਿਰ ਖੱਤਰੀ ਸਭਾ ਵੱਲੋਂ ਔਰ ਪਠਾਨਕੋਟ ਦੇ ਸਾਰੇ ਗਾਣੇਮਾਨ ਵਿਅਕਤੀ ਸਾਡੇ ਵਿੱਚ ਸੌਫਟੀ ਜੀ ਆਏ ਹੈ ਵਡੈਰਾ ਸਾਹਿਬ ਨੂੰ ਮੈਂ ਕਿਹਾ ਸੀ ਬੋਲਣਾ ਕਦੇ ਨਹੀਂ ਤੁਸੀਂ ਬੋਲਦੇ ਹੋ ਲੇਕਿਨ ਮੇਰਾ ਉਹਨਾਂ ਦਾ ਭਾਈ ਨਾਲ ਬਹੁਤ ਪਿਆਰ ਸੀ ਮੇਰੇ ਵੱਡੇ ਭਰਾ ਸੀ ਕਹਿੰਦੇ ਕਹਿੰਦੇ ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਮੇਰੀ ਇੱਕ ਬਾਂਹ ਲੱਗ ਗਈ ਹੈ ਕਿ ਮੇਰਾ ਇੰਨਾ ਪਿਆਰ ਸੀ ਉਹਨਾਂ ਦਾ ਮੇਰੇ ਇਲੈਕਸ਼ਨਾਂ ਦੇ ਵਿੱਚ ਮੇਰੇ ਆਉਣਾ ਜਾਣਾ ਇੰਨਾ ਪਿਆਰ ਸੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਘੱਟ ਦਾ ਚੋਪੜਾ ਸਾਹਿਬ ਆਏ ਹੈ ਹੋਰ ਵੀ ਬਹੁਤ ਸਾਰੇ ਗਾਣੇ ਮਾਨੇ ਵਿਅਕਤੀ ਜਿਹੜੇ ਤੁਹਾਡੇ ਪਰਿਵਾਰ ਨਾਲ ਸੰਬੰਧਿਤ ਲੋਕ ਹੈ ਸਾਰਿਆਂ ਵੱਲੋਂ ਪਰਮਪਿਤਾ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਬੀਬੀ ਪੁਰੀ ਜੀ ਜਿੱਥੇ ਵੀ ਹੋਣ ਉਹਨਾਂ ਦੀ ਦੁਰੰਗਤ ਆਤਮਾ ਹਮੇਸ਼ਾ ਪ੍ਰਭੂ ਚਰਨਾਂ 'ਚ ਰਹੇ ਔਰ ਪਰਿਵਾਰ ਨੂੰ ਇਹ ਦੁੱਖ ਸਹਿਣ ਦਾ ਬਲ ਦੇਵੇ ਧੰਨਵਾਦ ਜੈ ਸ਼੍ਰੀ ਰਾਮ